दिलजीत कौर टैग नंबर 813। जोरदार स्वागत करो जी, जोरदार ताड़ियां दे नाल दिलजीत कौर। मैं कुड़ी हाँ देश पंजाब दी, मैं कुड़ी हाँ देश पंजाब दी, जिन्हों नाम दिता पंजाब, जिन्हों नाम दिता पंजाब। उसकी पहचान बनाउण वालियो, उसकी पहचान बनाउण वालियो, थोड़ा तह दिलों धन्यवाद। सत श्री अकाल जी सारयां नूं। जी मेरा नाम है दलजीत कौर, मैं पिंड लताला जिला लुधियाने शहर तो बिलोंग करती हाँ। बाय प्रोफैशन मैं एक अध्यापक हाँ और मेरे शौक हैं एक्टिंग एंड एंकरिंग। कॉलेज लाइफ तो ही मैनू इन्हां दोनों चीज़ों का बहुत शौक सी और हमेशा यूथ फेस्टिवल से जाते सी, बट आफ्टर मैरिज ये चीज़ लाइफ कितने ना कितने मिस हो चुकी सी। सो नाउ मैं थैंक्स करती हाँ 9 to 9 एंटरटेनमेंट का, जिन्होंने मैरिड वूमेन्स नू फिर तो मौका दिता कि इस मंच ते आउण ते अपनी एक पहचान बनाउण। सो अज मिसिज पंजाब की ऑडिशन 2019 दे विच मैं आई हाँ ते इत्थे अपने मैं एक सुपने नू नवी पहचान दे के जाऊँ। धन्यवाद। दिलजीत कौर जी, हाँ जी मैम, तुसीं मैनू कोई चुटकला सुनाओगे? चुटकला काफ़ी टाइम हो गया कभी चुटकला नहीं सुनाया किसी नू। हाँ जी सर, होता है। ओके सर, सर आंदी तो बहुत सी, बट इस टाइम माइंड से स्किप हो रहा है। कोई भी सुना लो। चलो चुटकला तुम्हें, मैं तुम्हें क्या 2 मिनट लिए स्टेज छोड़ी हो तो चुटकी आओ, क्योंकि ये शो दे होस्ट हो, पब्लिक को हंसाना है। शो होस्ट का दो एंड ओके होस्ट का दो हंसाना है बस, चुटकले में जो हंसाना है पब्लिक में कुछ भी। जूरी सारे बैठे ने, बेने पर जी खड़े ने, कुछ भी कह के छेड़ के हंसा सर। सत श्री अकाल जी सारयां नूं। जिवें कि तुहानूं पता ही है अज असीं मिसिज पंजाब ऑडिशन 2019 दे लई इकट्ठे होए हाँ। सो बहुत ही सोहणे सोहणे चेहरे साडे कोल मौजूद ने, मुटियारां वध तों वध लग रहीआं ने। सो असीं अज इस प्रोग्राम का आनंद माणदे हां। साडे कोल सॉरी सर, थोड़ा नाम की सी? विनय, विनय जोशी जी ने, जो कि बहुत ही हस मिजाज नेचर दे ने और इन्होंने सानू बहुत ही एंटरटेनमेंट किया अपने, इन्हों का एक बहुत वधिया लहजा सी। सो इस तरह ही साडे पंजाब दीआं मुटियारां वन बाय वन करके स्टेज पर आउणगीआं ते अपनी बहुत ही खूबसूरत जे अंदाज दे नाल साडा दिल जित्तणगीआं। हाँ सौण लई तां सर चुटकला आना चाहिए सी एक्चुअली। सोनी है तू कहनी है तेनू मेरा प्यार नहीं मिलता, नाले तू कहनी तेरी सराहेदार गर्दन मेरिया बाहों का हार नहीं मिलता, तेरा शिकवा भी ठीक है पर मैं भी की करा, मैनू तो सिर्फ दुनिया च कोई रुजगार नहीं मिलता। भाई जी पहली गलती हासा आ गया, चलो जोक सा पाठ, ये क्वेश्चन का पाठ दिते, क्वेश्चन ही पूछते हैं। आई थिंक एक कंटेस्टेंट हो रहा है तो बस, है ना जी। अजकल अपना इंडिया क्राइम रेट दे विच सब तो उपर जा रहा, स्पेशली स्टेट्स लाइक उत्तर प्रदेश, यूपी ते दिल्ली, है ना, तो बहुत ज़्यादा क्राइम रेट वध गया। मतलब 2016 की रिपोर्ट सी 29 लाख FIRs रजिस्टर्ड हुई सीगियां इंडिया दे विच, सब तो ज़्यादा सीगियां दिल्ली ते यूपी चों। उन घट करन लई की मेजर्स लेने चाहोगे तुसीं? क्राइम रेट नूं घट करन लई, क्राइम वो कोई भी हो सकता, इट कैन बी फीमेल वायलेंस, कुछ भी हो सकता है, कुड़ियां नूं लैके ट्रैफिक सिग्नल, सारा एक क्राइम जो इंडिया दे विच हो रही है, चोरी चुके सारे चीज़ों लैके, की मैशर्स तुसीं एज अ टीचर अपने बच्चों नूं दसूंगे या फिर लोगों नूं प्रेरित करूँगे कि क्राइम रेट घट हो सके इंडिया का? थैंक्स फॉर द क्वेश्चन। देखो जी, जो क्राइम है वो साढ़े दिमाग की उपज आ, जदों असी सोचते हैं क्राइम करना तो ही असी क्राइम करते हैं। हरेक क्राइम के पिछे कोई ना कोई वजह रह जाती है, कि बेरोजगारी, कि अनपढ़ता,
ਕਿਤੇ ਨਸ਼ੇ ਔਰ ਕਿਤੇ ਰਹਿ ਜਾਂਦੀ ਹੈ ਬੰਦੇ ਦੀ ਮਾਨਸਿਕਤਾ, ਜਿਹੜੀ ਕਿ ਸਭ ਤੋਂ ਵੱਡਾ ਰੋਲ ਅਦਾ ਕਰਦੀ ਹੈ ਬੰਦੇ ਨੂੰ ਅਪਰਾਧੀ ਬਣਾਉਣ ਦੇ ਵਿੱਚ। ਮਾਨਸਿਕ ਰੋਗੀ ਹੁੰਦੇ ਨੇ ਕਈ, ਕਈਆਂ ਨੂੰ ਸ਼ੌਂਕ ਹੁੰਦਾ, ਜਿਵੇਂ ਆਪਾਂ ਬਹੁਤ ਸਾਰੀਆਂ ਮੂਵੀਜ਼ 'ਚ ਵੀ ਦੇਖਦੇ ਹਾਂ ਕਈ ਮਰਡਰ 'ਤੇ ਮਰਡਰ ਕਰੀ ਜਾ ਰਹੇ, ਉਹਦੇ ਪਿੱਛੇ ਐਂਡ 'ਤੇ ਰੀਜ਼ਨ ਕੀ ਨਿਕਲਦਾ? ਮਾਨਸਿਕਤਾ। ਉਹਨੂੰ ਲੱਗਦਾ ਕਿ ਇਹਨੇ ਮੇਰੇ ਕਿਸੇ ਘਰ ਦੇ ਜੀ ਦਾ ਕਤਲ ਕੀਤਾ, ਮੈਂ ਇਹਦੇ 4 ਜੀ ਦਾ ਕਤਲ ਕਰੂੰਗਾ ਤਾਂ ਮੈਂ ਆਪਣੇ ਆਪ ਨੂੰ ਸੰਤੁਸ਼ਟ ਕਰੂੰਗਾ, ਇਹ ਵੀ ਕਿਸੇ ਦੀ ਮਾਨਸਿਕਤਾ ਹੈ। ਦੂਸਰਾ ਕ੍ਰਾਈਮ ਹੈ ਸਾਡੇ ਦੇਸ਼ ਦੇ ਵਿੱਚ ਦਿਨ ਬ ਦਿਨ ਨਸ਼ੇ ਵੱਧਦੇ ਜਾ ਰਹੇ ਨੇ, ਉਹਦੇ ਪਿੱਛੇ ਕੀ ਆ? ਐਜੂਕੇਸ਼ਨ ਦੀ ਕਮੀ, ਸਾਡੇ ਨੌਜਵਾਨਾਂ ਦੀ ਸੋਚ, ਪੱਛਮੀ ਸੱਭਿਅਤਾ ਨੂੰ ਅਪਣਾਉਣਾ। ਹਰੇਕ ਨੇ ਅੱਜ ਆਪਣੇ ਸੁਪਨੇ ਇੰਨੇ ਕੁ ਪਾਲ ਰਹੇ ਹਨ ਕਿ ਦੂਸਰਿਆਂ ਨੂੰ ਦੇਖ ਦੇਖ ਕੇ, ਅਸੀਂ ਵੈਸਟਰਨ ਲੋਕਾਂ ਨੂੰ ਦੇਖਦੇ ਹਾਂ, ਸਾਡਾ ਵੀ ਜੀ ਕਰਦਾ ਸੀ ਉਹਨਾਂ ਵਾਂਗੂ ਰਹੀਏ, ਆਪਣੇ ਤੋਂ ਅਮੀਰ ਲੋਕਾਂ ਨੂੰ ਦੇਖਦੇ ਹਾਂ। ਤਾਂ ਹਰੇਕ ਥਾਂ 'ਤੇ ਕਿਤੇ ਨਾ ਕਿਤੇ ਆਪਣੀਆਂ ਇਨਸਾਨ ਨੇ ਇੱਛਾਵਾਂ ਇੰਨੀਆਂ ਕੁ ਪੈਦਾ ਕਰ ਲਈਆਂ ਨੇ ਕਿ ਉਹਨਾਂ ਨੂੰ ਸੰਤੁਸ਼ਟੀ ਨਹੀਂ ਕਰ ਪਾ ਰਿਹਾ। ਆਪਣੀਆਂ ਜ਼ਰੂਰਤਾਂ, ਆਪਦੀਆਂ ਲੋੜਾਂ ਨੂੰ ਪੂਰੀਆਂ ਕਰਨ ਦੇ ਲਈ ਉਹ ਚੋਰੀ ਕਰਦਾ ਹੈ, ਠੱਗੀ ਕਰਦਾ ਹੈ, ਕਿਸੇ ਦਾ ਕਤਲ ਕਰਦਾ ਹੈ, ਡਰੱਗ ਸਮਗਲਿੰਗ ਕਰਦਾ ਹੈ। ਸੋ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਉਹ ਜਿਹੜਾ ਵਾ ਜ਼ੁਲਮਾਂ ਨੂੰ ਜਨਮ ਦਿੰਦਾ ਹੈ। ਓਕੇ ਜੀ, ਥੈਂਕ ਯੂ। ਥੈਂਕ ਯੂ। ਸਾਡੀ ਕੰਟੈਸਟੈਂਟ ਦਿਲਜੀਤ ਕੌਰ ਬੜੇ ਧੜੱਲੇਦਾਰ ਤਰੀਕੇ ਨਾਲ ਜੱਜਸ ਦੇ ਸਵਾਲ ਦਾ ਜਵਾਬ ਦੇ ਕੇ ਗਈ ਹੈ, ਔਰ ਇਸ ਦੇ ਨਾਲ ਲਾਸਟ ਬਟ ਨਾਟ ਦਾ ਲੀਸਟ ਕੰਟੈਸਟੈਂਟ ਬੁਲਾਉਣਾ ਚਾਹਾਂਗੇ ਜੀ। ਬਿਲਕੁਲ ਜੀ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੰਮ ਇਹ ਕਰੀਦਾ, ਬਿਲਕੁਲ ਪ੍ਰਭੂ ਦਾ ਸਿਮਰਨ। ਸੋ ਸਾਡੀ ਜਿਹੜੀ ਅੱਜ ਦੀ ਲਾਸਟ ਬਟ ਨਾਟ ਦਾ ਲੀਸਟ ਕੰਟੈਸਟੈਂਟ ਹੈ, ਟੈਗ ਨੰਬਰ 814, ਸਿਮਰਜੀਤ। ਸਿਮਰਜੀਤ ਬਹੁਤ ਸਿੰਪਲ ਜੀ ਲੁੱਕ ਵਿੱਚ ਆਏ ਨੇ, ਸਿੰਪਲੀਸਿਟੀ ਨੈਵਰ ਗੋਜ਼ ਆਊਟ ਆਫ ਸਟਾਈਲ। ਸੋ ਦੇਖਦੇ ਹਾਂ ਕਿ ਆਪਣੇ ਇਹ ਸਵਾਲਾਂ ਦੇ ਜਵਾਬ ਦੇ ਨਾਲ ਜੱਜਸ ਨੂੰ ਕਿੰਨਾ ਕੁ ਇੰਪ੍ਰੈਸ ਕਰ ਪਾਉਂਦੇ ਨੇ। ਹਾਂਜੀ ਸਿਮਰਜੀਤ ਜੀ, ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਈਕ ਬਹੁਤ ਭਾਰੀ ਹੈ, ਮੈਂ ਫਸਟ ਟਾਈਮ ਪੜ੍ਹਿਆ। ਮੇਰਾ ਨਾਮ ਸਿਮਰਨਜੀਤ ਕੌਰ ਹੈ ਅਤੇ ਮੈਂ ਮੋਹਾਲੀ ਤੋਂ ਬਿਲੋਂਗ ਕਰਦੀ ਹਾਂ। ਮੇਰੇ ਹਸਬੈਂਡ ਦਾ ਨਾਮ ਸਤਜੋਤ ਸਿੰਘ ਹੈ ਅਤੇ ਮੇਰਾ ਇੱਕ 3 ਈਅਰ ਦਾ ਬੇਟਾ ਆ, ਅਤੇ ਆਰਟ ਐਂਡ ਕਰਾਫਟ, ਪੇਂਟਿੰਗ ਅਤੇ ਡਾਂਸਿੰਗ, ਮਸਤੀ ਕਰਨਾ, ਟਰੈਵਲ ਕਰਨਾ ਮੈਨੂੰ ਬਹੁਤ ਪਸੰਦ ਹੈ। ਥੈਂਕ ਯੂ ਸੋ ਮੱਚ। ਅੱਛਾ ਜੀ, ਤੁਸੀਂ ਸਾਡੀ ਜਗ੍ਹਾ ਬੈਠੇ ਹੁੰਦੇ ਹੈ ਨਾ, ਤੁਸੀਂ ਸਾਰੇ ਵੱਲ ਦੇਖੋ ਇੱਕ ਵਾਰੀ, ਜਿੰਨੀਆਂ ਵੀ ਇੱਥੇ ਲੇਡੀਜ਼ ਆਈਆਂ ਇੱਧਰ ਵੀ ਦੇਖ ਲਓ, ਤੁਹਾਨੂੰ ਕਿਹਦਾ ਰਾਊਂਡ ਸਭ ਤੋਂ ਬੈਸਟ ਅਤੇ ਵਧੀਆ ਲੱਗਿਆ, ਜਿਹਨੇ ਆਂਸਰ ਵੀ ਸਹੀ ਦਿੱਤੇ ਹੋਣ, ਵਾਕ ਵੀ ਸਹੀ ਹੋਵੇ ਅਤੇ ਲੌਜੀਕਲੀ ਗੱਲਾਂ ਕੀਤੀਆਂ ਹੋਣ? ਸਰ ਓਨੈਸਟ ਆਨਸਰ, ਹਾਂ ਓਨੈਸਟ ਆਨਸਰ, ਫਸਟ ਨੰਬਰ 'ਤੇ ਸੀਗੇ, ਜਿਹੜੇ ਬਹੁਤ ਲੋਇਲ ਸੀਗੇ, ਬਹੁਤ ਓਨੈਸਟ ਸੀ ਉਹ। ਠੀਕ ਆ, ਅਤੇ ਮੈਨੂੰ ਤਾਂ ਸੀਗਾ ਤੁਸੀਂ ਆਪਣੇ ਆਪ ਨੂੰ ਕਹੋਗੇ ਕਿ ਮੈਂ ਬੈਸਟ ਦਊਂਗੀ ਸਭ ਤੋਂ। ਸਰ ਤੁਸੀਂ ਕਿਹਾ ਇਹਨਾਂ ਦੇ ਵਿੱਚੋਂ ਦੇਖ ਕੇ ਦੱਸਣਾ ਆ, ਅਤੇ ਇਹਨਾਂ ਦੇ ਵਿੱਚ ਵੈਸੇ ਟ੍ਰਿਕੀ ਕੁਐਸਚਨ ਸੀਗਾ, ਜੇ ਮੈਂ ਥੋੜ੍ਹੀ ਜਗ੍ਹਾ ਉਹਨਾਂ ਮੈਂ ਇਹ ਕਹਿਣਾ ਸੀਗਾ ਵੀ ਸਰ ਇਹਨਾਂ ਦਾ ਤਾਂ ਨਹੀਂ ਪਤਾ, ਮੈਂ ਬੈਸਟ ਦਊਂਗੀ ਇਹਨਾਂ ਤੋਂ, ਮੇ ਬੀ ਮੈਂ ਇਹਨਾਂ ਤੋਂ ਬੈਸਟ ਕਰਦਾ, ਮਤਲਬ ਕੌਨਫੀਡੈਂਸ ਆਪਣੇ 'ਤੇ ਪੂਰਾ ਹੋਣਾ ਚਾਹੀਦਾ। ਬਟ ਜੇ ਤੁਹਾਨੂੰ ਮੈਂ ਇਹਦਾ ਜਿਊਰੀ ਪੁੱਛਿਆ ਸੀ ਉਹ ਵੀ ਪੁਆਇੰਟ ਥੋੜ੍ਹਾ ਵੈਲਿਡ ਆ, ਤੁਸੀਂ ਦਿੱਤਾ ਆਪਣਾ ਡਿਸੀਜ਼ਨ, ਅਤੇ ਤੁਸੀਂ ਬੈਠ ਕੇ ਸਾਰਿਆਂ ਨੂੰ ਦੇਖਿਆ, ਸਾਰੀਆਂ ਲੇਡੀਜ਼ ਨੂੰ ਇੱਕ ਜਨਰਲ ਸਮਰੀ ਜੇ ਮੈਂ ਤੁਹਾਨੂੰ 30 ਸੈਕਿੰਡ ਦੀ ਮੰਗਾਂ, ਕੀ ਤੁਹਾਨੂੰ ਵਿਊ ਐਕਸਪ੍ਰੈਸ ਕਰੂੰਗੀ, ਤੁਹਾਨੂੰ ਦੇਖ ਕੇ ਕੀ ਮੋਟੀਵੇਸ਼ਨ ਮਿਲੀ, ਕੀ ਤੁਹਾਨੂੰ ਪ੍ਰੋਬਲਮ ਦਿਖੀ ਕਿ ਅੱਜ ਕੱਲ੍ਹ ਦੀਆਂ ਲੇਡੀਜ਼ ਦੇ ਵਿੱਚ ਜਿਹੜੀ ਹੋ ਰਹੀ ਹੈ ਜ਼ਿਆਦਾ, ਜਾਂ ਕੁਛ ਵੀ ਜੋ ਕੁਛ ਕੰਪੀਟੀਸ਼ਨ ਦਾ 30 ਸਕਿੰਟ ਦੇ ਵਿੱਚ ਕੀ ਸਮਰਾਈਜ਼ ਕੀਤਾ? ਬਿਕੋਜ਼ ਤੁਸੀਂ ਲਾਸਟ ਕੰਟੈਸਟੈਂਟ ਸੀਗੇ, ਇੱਕ ਵਿਊ ਦੱਸੋ ਆਪਣਾ ਸਾਰਿਆਂ ਨੂੰ ਲੈ ਕੇ, ਵਧੀਆ ਪੱਖ ਕੀ ਸੀਗਾ ਸ਼ੋਅ ਦਾ ਅਤੇ ਮਾੜਾ ਪੱਖ ਕੀ ਸੁਣਿਆ ਤੁਸੀਂ? ਸਰ ਵਧੀਆ ਇਹ ਸੀਗਾ ਕਿ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਤਾਂ ਆਪਾਂ ਨੂੰ ਇੱਕ ਦੂਜੇ ਨੂੰ ਦੇਖਦੇ ਹਾਂ, ਗਰੂਮਿੰਗ
ਮੈਨੂੰ ਐਂ ਲੱਗਿਆ ਕਿ ਮੈਂ ਸਿੰਪਲ ਬਣ ਕੇ ਆਈ ਹਾਂ, ਮੈਂ ਘਰ ਸੀ ਤਾਂ ਮੈਨੂੰ ਲੱਗਿਆ ਕਿ ਸ਼ਾਇਦ ਮੇਰੇ ਤੋਂ ਬੈਸਟ ਕੋਈ ਹੋ ਨਹੀਂ ਸਕਦਾ, ਬਟ ਜਦੋਂ ਮੈਂ ਬਾਹਰ ਆਈ ਹਾਂ ਤਾਂ ਸਾਰੇ ਚਮਚਮਾਉਂਦੇ ਦੇਖੇ, ਮੈਂ ਥੋੜ੍ਹੀ ਜਿਹੀ ਫਿੱਕੀ ਲੱਗਦੀ ਹਾਂ, ਅਤੇ ਪਲੱਸ ਪੁਆਇੰਟ ਮੈਨੂੰ ਇਹ ਲੱਗਿਆ। ਅਤੇ ਨੈਗੇਟਿਵ ਪੁਆਇੰਟ, ਸੋਰੀ ਮਾਫ਼ ਕਰਿਓ ਕਿਸੇ ਨੂੰ ਬੁਰਾ ਲੱਗੇ, ਮੈਨੂੰ ਐਂ ਕਿ ਟੂ ਦੀ ਪੁਆਇੰਟ ਗੱਲ ਕਰਨੀ ਚਾਹੀਦੀ ਹੈ, ਅਤੇ ਕੁਛ ਕੰਟੈਸਟੈਂਟ ਜਿਹੜੇ ਸੀਗੇ ਉਹ ਟੂ ਦੀ ਪੁਆਇੰਟ ਨਹੀਂ ਸੀਗੇ, ਬਟ ਜਿਵੇਂ ਤੁਸੀਂ ਕੁਐਸਚਨ ਪੁੱਛ ਰਹੇ ਸੀ ਆਊਟ ਆਫ ਆਨਸਰ ਜਾ ਰਹੇ ਸੀ। ਠੀਕ ਹੈ, ਬਹੁਤ ਓਨੈਸਟ ਅਤੇ ਜੈਨੂਇਨ ਵਿਊ ਦਿੱਤਾ ਤੁਸੀਂ ਆਪਣਾ, ਇਹੀ ਮੈਂ ਐਕਸਪੈਕਟ ਕਰਦਾ ਸੀਗਾ ਤੁਹਾਡੇ ਤੋਂ। ਬਾਕੀ ਲਾਸਟ ਕੰਟੈਸਟੈਂਟ ਹੈ, ਮੈਂ ਚਾਹੁੰਦਾ ਇੱਕ ਸਾਰੇ ਕੁਐਸਚਨ ਵਧੀਆ ਜਿਹਾ ਪੁੱਛ ਕੇ ਐਂਡ ਕਰੋ ਮੈਮ ਨੂੰ। ਸਿੰਪਲੀਸਿਟੀ ਕੀ ਹੈ ਤੁਹਾਡੇ ਲਈ? ਮੈਮ ਸਿੰਪਲੀਸਿਟੀ ਬੋਲਬਾਣੀ 'ਚ ਹੋਣੀ ਚਾਹੀਦੀ ਹੈ ਜੋ ਤੁਸੀਂ ਬੋਲਦੇ ਹੋ, ਅਤੇ ਦੂਜਾ ਮੇਰੇ ਲਈ ਤਾਂ ਫਿਲਹਾਲ ਤਾਂ ਬੋਲਬਾਣੀ ਹੋਈ ਹੈ ਜੋ ਬੰਦੇ ਨੂੰ ਇੰਪ੍ਰੈਸ ਕਰਦੀ ਹੈ। ਬਾਕੀ ਜੋ ਅਗਰ ਤੁਸੀਂ ਚਮਕੀਲਾ ਭੜਕੀਲਾ ਪਾਇਆ ਵੀ ਹੈ, ਅਗਰ ਤੁਸੀਂ ਉਹ ਜ਼ਬਾਨ ਨੂੰ ਖੋਲੋਂਗੇ ਕੁਛ ਬੋਲੋਂਗੇ ਉਹਦਾ ਐਕਸਪੈਕਟੇਸ਼ਨ ਨਹੀਂ ਨਿਕਲੂਗੀ, ਤਾਂ ਉਹ ਫਿਰ ਸਿੰਪਲੀਸਿਟੀ ਜੋ ਸਿੰਪਲ ਪਾਇਆ ਦਾ ਵੀ ਕੋਈ ਫਾਇਦਾ ਨਹੀਂ ਹੈ। ਬਹੁਤ ਵਧੀਆ ਆਨਸਰ ਹੈ ਤੁਹਾਡਾ, ਥੈਂਕ ਯੂ ਸਰ। ਤੁਹਾਡਾ ਟੈਗ ਨੰਬਰ ਕਿੰਨਾ ਪਹਿਲਾਂ ਤੇ ਦੱਸਿਓ? ਮੈਮ 8 14 4। ਓਕੇ, ਸਿਮਰਨ ਜੀ ਨਾ? ਯੈਸ, ਸਿਮਰਜੀਤ। ਸੌਖੀ ਨਹੀਂ ਜਾਣ ਦਿੰਦੀ ਮੈਂ ਪਹਿਲਾਂ ਇਹੀ ਪੁੱਛਣਾ ਤੁਹਾਨੂੰ ਕਿ ਜਿਵੇਂ ਬਿਊਟੀ ਪੇਜੈਂਟ ਹੈ ਨਾ, ਅਤੇ ਓਬਵੀਅਸਲੀ ਜਦੋਂ ਅਸੀਂ ਇੱਕ ਰੈਂਪ 'ਤੇ ਆਉਂਦੇ ਹਾਂ ਜਾਂ ਇੱਕ ਬਿਊਟੀ ਪੇਜੈਂਟ 'ਤੇ ਆਉਂਦੇ ਹਾਂ, ਤਾਂ ਮਤਲਬ ਹੀ ਬਿਊਟੀ ਹੈ ਨਾ। ਮੈਂ ਸਿੰਪਲੀਸਿਟੀ, ਚਲੋ ਉਹ ਤਾਂ ਬੈਸਟ ਹੈ, ਉਸ ਤੋਂ ਉਹਦੀ ਤਾਂ ਨਕਲ ਹੈ ਹੀ ਨਹੀਂ ਹੈ ਨਾ, ਬਟ ਜਦੋਂ ਅਸੀਂ ਬਿਊਟੀ ਪੇਜੈਂਟ ਦੇ ਵਿੱਚ ਆ ਜਾਂਦੇ ਹਾਂ ਉੱਥੇ ਲਾਈਕ ਇੱਕ ਨੈਸੈਸਰੀ ਮੰਨੀ ਜਾਂਦੀ ਕਿ ਅਸੀਂ ਥੋੜ੍ਹਾ ਬਹੁਤ ਲਾਈਕ ਮੇਕਅਪ ਕਰਕੇ ਆਈਏ ਹੈ ਨਾ, ਅਤੇ ਤੁਸੀਂ ਕਿਉਂ ਨਹੀਂ ਕਰਕੇ ਆਏ? ਮੈਮ ਮੇਕਅਪ ਮੈਂ ਕੀਤਾ ਥੋੜ੍ਹਾ ਜਿਹਾ ਕੋਲਾ ਕੇ ਦੇਖ ਲਿਓ, ਮੈਂ ਆਈਲੈਸ਼ ਵਗੈਰਾ ਕੁਝ ਲਾਇਆ, ਆਈਲੈਸ਼ ਨਹੀਂ, ਮੈਨੂੰ ਲੱਗਿਆ ਕਿ ਲਾਈਕ ਥੋੜ੍ਹਾ ਜਿਹਾ ਤੁਸੀਂ ਸਿੰਪਲ ਹੈ ਨਾ ਇੱਦਾਂ। ਮੈਂ ਦੱਸਦੀ ਮੈਮ ਰੀਜ਼ਨ ਇਹਦੇ ਪਿੱਛੇ, ਮੈਨੂੰ ਤੁਹਾਡਾ ਲਾਈਕ ਸੂਟ ਵੀ ਜਿਵੇਂ ਹੈ ਨਾ ਤੁਸੀਂ ਪ੍ਰੋਪਰ ਜਿਵੇਂ ਰੈਡੀ ਨਹੀਂ ਕੀਤਾ ਹੋਵੇ ਉੱਦਾਂ ਲੱਗ ਰਿਹਾ ਸੀਗਾ ਕਿ ਤੁਸੀਂ ਬਸ ਫਟਾਫਟ ਅਚਾਨਕ ਹੀ ਚੁੱਕ ਲਿਆ ਤੁਸੀਂ, ਮੈਨੂੰ ਯਾਦ ਆ ਗਿਆ, ਤੁਸੀਂ ਕਿਹਾ ਨਾ ਕਿ ਇੰਸਟਾਗ੍ਰਾਮ 'ਤੇ ਮੈਨੂੰ ਯਾਦ ਆ ਗਿਆ ਤੁਹਾਡੇ ਮੈਸੇਜ ਆਉਂਦੇ ਹੁੰਦੇ ਆ, ਅਤੇ ਤੁਸੀਂ ਇੰਨੇ ਦੇਰ ਤੋਂ ਤੁਸੀਂ ਸ਼ੋਅ ਨੂੰ ਫੋਲੋ ਕਰ ਰਹੇ ਹੋ, ਤੁਸੀਂ ਮਤਲਬ ਮੈਨੂੰ ਵੀ ਫੋਲੋ ਕਰ ਰਹੇ, ਗੌਰਵ ਜੀ ਨੂੰ, ਸਾਡੀਆਂ ਪੋਸਟ ਤੁਸੀਂ ਮਿਸਿਸ ਪੰਜਾਬ ਅਸੀਂ ਲਾਈਵ ਵੀ ਪਾਉਂਦੇ ਹਾਂ ਕਈ ਵਾਰੀ ਹੈ ਨਾ, ਅਤੇ ਅਸੀਂ ਉੱਥੋਂ ਹੀ ਦੇਖ ਕੇ ਤੁਹਾਡਾ ਚੰਡੀਗੜ੍ਹ ਆਡੀਸ਼ਨ ਬਹੁਤ ਲੇਟ ਸੀਗਾ ਇੱਕ ਤਰ੍ਹਾਂ, ਅਸੀਂ ਹਮੇਸ਼ਾ ਅਸੀਂ ਕਿਤੇ ਵੀ ਜਾਣਾ ਹੈ ਅਤੇ ਉਹਦੇ ਬਾਰੇ ਥੋੜ੍ਹਾ ਜਿਹਾ ਦੇਖੀਏ ਕਿ ਉਹ ਸ਼ੋਅ ਦੇ ਵਿੱਚ ਕਿੱਦਾਂ ਚੱਲ ਰਿਹਾ, ਕੀ ਚੱਲ ਰਿਹਾ, ਅਤੇ ਮੈਂ ਆਪਣੇ ਆਪ ਨੂੰ ਬੈਸਟ ਤੋਂ ਬੈਸਟ ਲੈ ਕੇ ਜਾਣਾ ਉਸ ਸਟੇਜ ਦੇ ਉੱਤੇ। ਚਲੋ ਤੁਸੀਂ ਇਹ ਦੱਸੋ ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋਇਆ? ਮੈਮ 5 ਸਾਲ ਹੋ ਗਏ ਨੇ। 5 ਸਾਲ ਹੋ ਗਏ, ਤੁਹਾਨੂੰ ਤੁਹਾਡੇ ਹਸਬੈਂਡ ਦੇ ਵਿੱਚ ਸਭ ਤੋਂ ਵਧੀਆ ਕੀ ਲੱਗਦਾ? ਪੋਜ਼ਿਟਿਵਿਟੀ। ਪੋਜ਼ਿਟਿਵਿਟੀ ਉਹਨਾਂ ਦੀ, ਅਤੇ ਉਹਨਾਂ ਦਾ ਨੈਗੇਟਿਵ ਪੁਆਇੰਟ ਜੋ ਤੁਹਾਨੂੰ ਚੰਗਾ ਨਹੀਂ ਲੱਗਦਾ ਤੁਸੀਂ ਬਦਲਣਾ ਚਾਹੁੰਦੇ ਹੋ? ਨੈਗੇਟਿਵ ਪੁਆਇੰਟ ਗੁੱਸਾ ਬਹੁਤ ਛੇਤੀ ਕਰਦੇ ਨੇ। ਓਕੇ, ਜੇ ਉਹਨਾਂ ਨੂੰ ਗੁੱਸਾ ਚੜ੍ਹ ਜਾਏ ਤੁਸੀਂ ਕਿੱਦਾਂ ਸ਼ਾਂਤ ਕਰਦੇ ਹੋ ਉਹਨਾਂ ਨੂੰ? ਚੁੱਪ ਰਹੀਦਾ ਥੋੜ੍ਹਾ ਟਾਈਮ, ਫਿਰ ਬਾਅਦ 'ਚ ਦੱਸ ਦਿੰਦੇ ਉਹਨੇ ਕਿ ਇੱਦਾਂ ਨਹੀਂ ਬੋਲਣਾ ਚਾਹੀਦਾ ਸੀ, ਤੁਹਾਨੂੰ ਇੱਦਾਂ ਬੋਲਣਾ ਚਾਹੀਦਾ। ਫਿਰ ਉਹ ਕੀ ਕਹਿੰਦੇ ਕਿ ਠੀਕ ਹੈ ਮੈਂ ਅੱਗੇ ਤੋਂ ਇੱਦਾਂ ਨਹੀਂ ਬੋਲਾਂਗਾ? ਨਹੀਂ, ਉਹ ਹੋਰ ਵੱਜ ਜਾਂਦੇ ਕਿ ਮੈਨੂੰ ਕਿ ਨੁਕਸ ਕੱਢ ਰਹੀ ਹੈ, ਤਾਂ ਮੈਂ ਕਹਿੰਦੀ ਚਲੋ ਠੀਕ ਹੈ, ਹੋਰ ਠੀਕ ਹੋ ਤੁਸੀਂ, ਉਹ ਠੀਕ ਹੈ। ਚਲੋ, ਵੈਸੇ ਅੱਜ ਜਿਵੇਂ ਤੁਸੀਂ ਕਹਿੰਦੇ ਕਿ ਹਮੇਸ਼ਾ ਵੈਸੇ ਜਦੋਂ ਵੀ ਆਰਗੂਮੈਂਟ ਚੱਲ ਰਿਹਾ ਹੋਣਾ, ਭਾਵੇਂ ਚਾਹੇ ਉਹ ਕਿਸੇ ਵਿੱਚ ਵੀ ਚੱਲ ਰਿਹਾ, ਹਸਬੈਂਡ ਵਾਈਫ 'ਚ ਚੱਲ ਰਿਹਾ, ਪੇਰੈਂਟਸ ਦਾ ਬੱਚਿਆਂ ਨਾਲ ਚੱਲ ਰਿਹਾ, ਅਤੇ ਉਸ ਟਾਈਮ ਜਦੋਂ ਤੁਹਾਨੂੰ ਲੱਗੇ ਨਾ ਕਿ ਗੱਲ ਬਹੁਤ ਜ਼ਿਆਦਾ ਵੱਧ ਰਹੀ ਹੈ, ਅਤੇ ਇੱਕ ਜਣੇ ਦਾ ਥੋੜ੍ਹੀ ਦੇਰ ਲਈ ਚੁੱਪ ਕਰਨਾ ਜ਼ਰੂਰੀ ਹੈ, ਹਾਂ ਬਾਅਦ 'ਚ ਜਦੋਂ ਥੋੜ੍ਹਾ ਸ਼ਾਂਤ ਹੋ ਜਾਂਦਾ ਮਾਹੌਲ, ਉਦੋਂ ਤੁਸੀਂ ਰਿਅਲਾਈਜ਼ ਕਰਾ ਸਕਦੇ ਹੋ ਆਪਣੇ ਤਰੀਕੇ ਨਾਲ ਕਿ ਗਲਤੀ ਸੀਗੀ, ਇਹ ਤਾਂ ਸਾਹਮਣੇ ਵਾਲੇ 'ਤੇ ਉਹਨੇ ਮੰਨਣਾ ਹੈ ਕਿ ਨਹੀਂ ਮੰਨਣਾ। ਬਾਕੀ ਮੇਰੇ ਵੱਲੋਂ ਥੈਂਕ ਯੂ, ਗੌਰਵ ਜੀ ਕੁਛ ਪੁੱਛਣਾ ਚਾਹੁੰਦੇ ਨੇ? ਨਹੀਂ, ਮੈਂ ਆਹੀ ਪੁਆਇੰਟ ਕਹਿਣਾ ਸੀ, ਮੈਂ ਮਹਾਰਾਜ ਸਮ੍ਰਿਤੀ ਜੀ ਨੇ ਕਿਹਾ ਬਿਲਕੁਲ ਸਹੀ ਗੱਲ ਹੈ ਕਿ ਜਦੋਂ ਗੁੱਸਾ ਹੋਵੇ ਨਾ ਦੋ ਜਣੇ ਦੇ ਵਿੱਚ ਲੜਾਈ ਹੋ ਰਹੀ ਹੋਵੇ ਇੱਕ ਜਣੇ ਨੂੰ, ਬਿਕੋਜ਼ ਤਾਂ ਹੀ ਕਹਿੰਦੇ ਹਾਂ ਵੀ ਜਦੋਂ ਕਪਲ ਹੁੰਦੇ ਨੇ ਨਾ, ਮੋਸਟਲੀ ਜਦੋਂ ਅੱਜ ਕੱਲ੍ਹ ਦੀਆਂ ਮੈਰਿਜ ਹੁੰਦੀਆਂ 20-21 ਸਾਲਾਂ ਦਾ ਮੁੰਡਾ ਹੁੰਦਾ, 20-21 ਸਾਲਾਂ ਦੀ ਕੁੜੀ ਲਵ ਮੈਰਿਜ ਕਰਾ ਦਿੰਦੇ ਨੇ, ਉਹਨਾਂ 'ਚ ਮਿਊਚੁਅਲ ਅੰਡਰਸਟੈਂਡਿੰਗ ਨਹੀਂ ਬਣਦੀ। ਸੋ ਇੱਕ ਮੁੰਡਾ ਜਾਂ ਕੁੜੀ ਥੋੜ੍ਹਾ ਏਜ ਡਿਫਰੈਂਸ ਹੋਣਾ ਬਹੁਤ ਜ਼ਰੂਰੀ ਆ ਮੇਰੇ ਅਕੋਰਡਿੰਗ, ਇਟਸ ਮਾਈ ਵਿਊ ਹੈ ਨਾ, ਐਵਰੀਵਨ ਗੋਟ ਆ ਡਿਫਰੈਂਟ ਕਾਇੰਡ ਆਫ ਪੁਆਇੰਟ ਆਫ ਵਿਊ, ਹਰ ਕਿਸੇ ਦਾ ਆਪਣਾ ਆਪਣਾ ਵਿਊ ਆ, ਬਟ ਇੱਕ ਮਚਿਓਰ ਬੰਦਾ ਹੋਣਾ ਚਾਹੀਦਾ ਮਚਿਓਰਟੀ ਨਾਲ ਜਿਹੜਾ ਹੈਂਡਲ ਕਰ ਸਕੇ ਚੀਜ਼ ਨੂੰ। ਅਤੇ ਇੱਕ ਚੀਜ਼ ਹੋਰ, ਜਦੋਂ ਤੁਹਾਨੂੰ ਕੋਈ ਵੀ ਕੁਐਸਚਨ ਪੁੱਛਦਾ ਹੈ ਨਾ, ਚਾਹੇ ਰਿਗਾਰਡਿੰਗ ਮੇਕਅਪ ਐਂਡ ਰਿਗਾਰਡਿੰਗ ਐਨੀਥਿੰਗ, ਆਂਸਰ ਹਮੇਸ਼ਾ ਰਿਸਪੈਕਟਫੁਲੀ ਦੇਣਾ, ਠੀਕ ਹੈ? ਅਤੇ ਮੈਮ ਕੁਛ ਪੁੱਛ ਰਹੇ ਨੇ ਤਾਂ ਹਮੇਸ਼ਾ ਮਾਇੰਡ 'ਚ ਰੱਖ ਕੇ ਕਿ ਉਹ ਜ਼ਰੂਰੀ ਹੈ ਨਾ। ਅਤੇ ਥੈਂਕ ਯੂ ਤੁਸੀਂ ਆਏ। ਇਸ ਨਾਲ ਹੀ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ, ਮਤਲਬ ਇਹ ਗੱਲ ਮੈਂ ਤੁਹਾਨੂੰ ਕਹੀ, ਮੈਂ ਆਪਣੀ ਗੱਲ ਕਰਾਂ ਤਾਂ ਮੈਂ ਵੀ ਬਹੁਤ ਜਲਦੀ, ਮੇਰੀ ਮੈਰਿਜ ਨੂੰ 5 ਸਾਲ ਹੋ ਜਾਣੇ ਜਨਵਰੀ ਵਿੱਚ, ਅਤੇ ਮੈਂ ਵੀ ਲਾਈਕ ਬਹੁਤ ਜਲਦੀ ਰਿਐਕਟ ਕਰਨ ਵਾਲੀ ਕੁੜੀ ਸੀਗੀ, ਕਿਉਂਕਿ ਹਰ ਗੱਲ ਦੇ ਉੱਤੇ ਹਮੇਸ਼ਾ ਬਹੁਤ ਪੈਪੜ ਚੱਲ ਰਹੀ ਹੈ ਮੇਰੀ, ਹਰ ਜ਼ਿੱਦ ਮੇਰੇ ਪੇਰੈਂਟਸ ਨੇ ਮੰਨੀ ਹੈ, ਅਤੇ ਵਿਆਹ ਤੋਂ ਬਾਅਦ ਵੀ ਓਬਵੀਅਸਲੀ ਬੰਦੇ ਨੂੰ ਆਪਣੇ ਆਪ ਨੂੰ ਥੋੜ੍ਹਾ ਚੇਂਜ ਕਰਨਾ ਪੈਂਦਾ, ਅਤੇ ਮੈਂ ਜੇ ਗੱਲ ਕਰਾਂ ਮੇਰੇ ਹਸਬੈਂਡ ਅਤੇ ਮੈਂ, ਮਤਲਬ ਮੈਂ ਜ਼ਿਆਦਾ ਹਾਈਪਰ ਹਾਂ, ਉਹ ਹਮੇਸ਼ਾ ਲਾਈਕ ਸੋਬਰ ਨੇ ਉਹ, ਅਤੇ ਮੈਂ ਉਹਨਾਂ ਤੋਂ ਇਹ ਚੀਜ਼ ਸਿੱਖੀ ਹੈ
ਕਈ ਵਾਰੀ ਉਸੇ ਵੇਲੇ ਰਿਐਕਸ਼ਨ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਕਰ ਦਿੰਦਾ, ਸੋ ਕਾਮ ਰਹਿਣਾ ਜ਼ਰੂਰੀ ਹੈ। ਥੈਂਕ ਯੂ ਮੈਮ। ਇੱਕ ਚੀਜ਼ ਹੋਰ ਕਹਿਣਾ ਚਾਹਾਂਗੀ, ਮੈਂ ਸਿੰਪਲ ਬਣ ਕੇ ਆਈ ਹਾਂ, ਇਹਦੇ ਵਿੱਚ ਥੋੜ੍ਹਾ ਜਿਹਾ ਰੀਜ਼ਨ ਹੈ। ਐਕਚੁਲੀ ਮੈਂ ਤਿਆਰੀ ਕਾਫੀ ਟਾਈਮ ਤੋਂ ਕਰ ਰਹੀ ਸੀ, ਪਰ ਮੇਰੇ ਹਸਬੈਂਡ ਵਾਲਾ ਬਿਮਾਰ ਹੋ ਗਏ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਹੈਂਡ 'ਤੇ ਇੰਜਰੀ ਹੋ ਗਈ ਅਤੇ ਉਹਨਾਂ ਦੇ ਸਟਿਚਸ ਲੱਗੇ ਨੇ ਹੱਥ 'ਤੇ। ਤਾਂ ਫਿਰ ਮੈਂ ਉਹਨਾਂ ਨੂੰ ਰਾਤ ਹੀ ਦੱਸਿਆ ਕਿ ਮੈਂ ਇੱਦਾਂ ਕੁਝ ਸੋਚ ਰਹੀ ਸੀ, ਅਤੇ ਉਹਨਾਂ ਨੇ ਕਿਹਾ ਕਿ ਚੱਲ ਤੁਸੀਂ ਜਾਣਾ ਚਾਹੁੰਦੀ ਹੈ ਤਾਂ ਬਿਲਕੁਲ ਜਾ। ਅਤੇ ਉਹਨਾਂ ਨੇ ਸਵੇਰੇ ਹੀ ਅਸੀਂ ਐਨਰੋਲ ਕਰਵਾਇਆ 9 ਵਜੇ। ਓਕੇ, ਤਾਂ ਮੈਂ ਜੋ ਮੈਨੂੰ ਦਿਖਿਆ ਮੈਂ ਭੱਗ ਗਿਆ। ਕੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਵੀ ਆਨਸਰ ਦੇ ਸਕਦੇ ਸੀਗੇ ਜਦੋਂ ਮੈਂ ਪੁੱਛਿਆ ਸੀਗਾ ਨਾ ਕਿ ਜੋ ਹੁੰਦਾ ਸਿਚੁਏਸ਼ਨ ਤੁਸੀਂ ਦੱਸ ਸਕਦੇ ਸੀ ਆਹ ਵਾਲੀ ਉਦੋਂ ਵੀ, ਹੈ ਨਾ। ਠੀਕ ਹੈ ਜੀ, ਥੈਂਕ ਯੂ ਜੀ। ਸੋ ਦੋਸਤੋ, ਤੁਸੀਂ ਇੰਜੋਏ ਕੀਤਾ ਰੈਂਪ ਰਾਊਂਡ, ਕੁਐਸਚਨ ਆਨਸਰ ਰਾਊਂਡ, ਇੰਟਰੋਡਕਸ਼ਨ ਰਾਊਂਡ, ਬਹੁਤ ਸਾਰੀਆਂ ਇੰਟਰੈਕਸ਼ਨਸ ਹੋਈਆਂ ਜੱਜਿਸ ਦੇ ਨਾਲ। ਬਹੁਤ ਵਧੀਆ ਲੱਗਿਆ ਤੁਹਾਡੇ ਸਾਰਿਆਂ ਦੇ ਬਾਰੇ ਜਾਣ ਕੇ, ਇੱਕ ਦੂਜੇ ਨਾਲ ਰੂਬਰੂ ਹੋ ਗਏ। ਕਿਰਨ ਜੀ, ਮੈਨੂੰ ਤਾਂ ਬਹੁਤ ਮਜ਼ਾ ਆਇਆ ਸੱਚੀ, ਇੰਨੀਆਂ ਖੂਬਸੂਰਤ ਟੈਲੈਂਟਡ ਮੁਟਿਆਰਾਂ, ਹੁਸਨ ਦੇ ਨਾਲ ਨਾਲ ਇਹਨਾਂ ਦਾ ਜਿਹੜਾ ਹੁਨਰ ਵੀ ਸੀਗਾ ਨਾ, ਉਹ ਵੀ ਲਾਜਵਾਬ। ਕਿਸੇ ਦੀ ਸਮਾਈਲ ਬੜੀ ਖਿੜਿਆ ਮੱਥਾ ਟਾਈਟਲ ਦੇ ਰਹੇ ਸੀਗੇ। ਇੱਕ ਮੈਡਮ ਸੀਗੇ, ਅੱਛਾ ਉਹ ਜਿਹਲੇ ਇੰਟਰੋਡਕਸ਼ਨ ਦੇਣ ਆਏ ਉਹਨਾਂ ਨੇ, ਉਹ ਜੱਜੀ ਸੋਚਦੇ ਰਹੇ ਉਹਨੂੰ ਚੁੱਪ ਹੋਣਗੇ ਤਾਂ ਇਹਨਾਂ ਨੂੰ ਕੁਐਸਚਨ ਪੁੱਛਾਂਗੇ। ਮਤਲਬ ਇੰਨਾ ਫਾਸਟ ਫਾਸਟ, ਮਤਲਬ ਪਤਾ ਨਹੀਂ ਕਿੱਦਾਂ ਦਿਮਾਗ ਦੇ ਵਿੱਚ ਚੀਜ਼ਾਂ ਬਿਠਾ ਲੈਂਦੇ ਨੇ, ਬੜੀ ਵੱਡੀ ਗੱਲ ਹੈ। ਆਪਾਂ ਖੁਦ ਬਹੁਤ ਇੰਪ੍ਰੈਸ ਹੋਏ ਹਾਂ, ਮੈਂ ਸਪੈਸ਼ਲੀ, ਕਿ ਇੰਨੀਆਂ ਵਰਸਟਾਈਲ ਟੈਲੈਂਟ ਰੱਖਦੀਆਂ ਮੁਟਿਆਰਾਂ ਦੇ ਨਾਲ ਅੱਜ ਰੂਬਰੂ ਹੋਣ ਦਾ ਮੌਕਾ ਮਿਲਿਆ। ਔਰ ਮੈਨੂੰ ਲੱਗਦਾ ਅਸੀਂ ਇਸ ਕੈਟਾਗਰੀ ਤੋਂ ਦੂਸਰੀ ਕੈਟਾਗਰੀ ਵਿੱਚ ਚੱਲੀਏ, ਥੋੜ੍ਹਾ ਜਿਹਾ ਮਾਹੌਲ ਸੁਸਤ ਹੋ ਗਿਆ, ਥੋੜ੍ਹਾ ਰੌਣਕ ਲਾਉਣੀ ਚਾਹੀਦੀ। ਅਸੀਂ ਰੌਣਕ ਵੀ ਲਵਾਂਗੇ।